ਦੁਨੀਆ ਦੀ ਸਭ ਤੋਂ ਮਸ਼ਹੂਰ ਤੇ ਡਰਾਵਣੀ ਰਾਈਫਲ AK-47 ਨਾ ਇਹ ਰੁਕਦੀ ਹੈ, ਨਾ ਜਾਮ ਹੁੰਦੀ ਹੈ ਅਤੇ ਨਾ ਹੀ ਇਸ ਨੂੰ ਕੋਈ ਰਿਪੇਅਰ ਦੀ ਜ਼ਰੂਰਤ ਹੈ। ਜੀ ਹਾਂ, 1947 ਵਿੱਚ ਸੋਵੀਅਤ ਯੂਨੀਅਨ ਦੇ ਇੱਕ ਫੌਜੀ ਮਿਖਾਇਲ ਕਲਾਸ਼ੀਨਿਕੋਵ ਨੇ ਰਾਈਫਲ ਬਣਾਈ ਸੀ। AK ਦਾ ਮਤਲਬ ਹੁੰਦਾ ਹੈ ਐਪਟੋਵੇਟ ਕਲਾਸ਼ੀਨਿਕੋਵ। AK-47 ਦੀ ਜੇ ਸਪੀਡ ਦੀ ਗੱਲ ਕਰੀਏ ਤਾਂ 1 ਮਿੰਟ ਵਿੱਚ ਇਸ ਦੇ ਵਿੱਚੋਂ 600 ਗੋਲੀਆਂ ਤੱਕ ਫਾਇਰ ਹੋ ਸਕਦੀਆਂ ਹਨ ਅਤੇ ਇਸ ਦੀ ਰੇਂਜ ਲਗਭਗ 300 ਮੀਟਰ ਤੱਕ ਇਸ ਦਾ ਸਟੀਕ ਨਿਸ਼ਾਨਾ ਲਗਾਇਆ ਜਾ ਸਕਦਾ ਹੈ। 100 ਤੋਂ ਵੱਧ ਦੇਸ਼ਾਂ ਦੀ ਫੌਜ ਨੇ AK-47 ਨੂੰ ਵਰਤਿਆ ਹੋਇਆ ਹੈ ਤੇ ਇੰਨੀ ਸਸਤੀ, ਤੇਜ਼ ਤੇ ਮਜ਼ਬੂਤ ਗਰੀਬ ਦੇਸ਼ਾਂ ਤੋਂ ਲੈ ਕੇ ਜੰਗਲ ਵਿੱਚ ਲੜਾਕੂ ਵੀ ਇਸ ਨੂੰ ਵਰਤਦੇ ਹਨ ਤੇ ਇੰਡੀਅਨ ਆਰਮੀ ਦੀ ਇਹ ਪਹਿਲੀ ਪਸੰਦ ਹੈ। ਪਰ ਖਾਸ ਗੱਲ, ਇਹਨੂੰ ਬਣਾਉਣ ਵਾਲਾ ਕਦੇ ਵੀ ਇਹ ਨਹੀਂ ਚਾਹੁੰਦਾ ਸੀ ਕਿ ਇਹ ਰਾਈਫਲ ਆਮ ਲੋਕਾਂ ਦੇ ਹੱਥ ਆਵੇ। AK-47 ਅੱਜ ਦੀ ਡੇਟ ਵਿੱਚ ਨਾ ਸਿਰਫ ਇੱਕ ਹਥਿਆਰ ਹੈ, ਬਲਕਿ ਦੁਨੀਆ ਦੀਆਂ ਜੰਗਾਂ ਦਾ ਕਾਲਾ ਚਿਹਰਾ ਵੀ ਇਸ ਦੇ ਨਾਲ ਜੁੜਿਆ ਹੋਇਆ ਹੈ।